अस्सलाम वालेकुम दोस्तों, स्वागत है तुहाडा फकीरी रंग चैनल दे विच। मैं सर्व हाजिर हाँ आप दी खिदमत दे विच अज दा ये नवा वीडियो लैके। अज दे वीडियो विच बहुत जरूरी गल, बहुत अहम गल आप जी दे नाल सांझी कीती जाएगी कि अपने दिल दे राज, दिल दे भेद कित्थे खोलने चाहिए हैं, दिल दीआं गल्लां कित्थे करनियां चाहीदियां हन, किहड़ा ओह व्यक्ति है जिस दे नाल आपां दिल दीआं गल्लां करिए, ਕਿਹੜੀ ਉਹ ਸ਼ੈ ਹੈ ਜਿਸ ਦੇ ਨਾਲ ਆਪਾਂ ਦਿਲ ਦੀਆਂ ਗੱਲਾਂ ਕਰੀਏ ਜਿਸ ਤੋਂ ਅੱਗੇ ਕਿਸੇ ਹੋਰ ਤੱਕ ਨਹੀਂ ਜਾਣਗੀਆਂ। ਬਹੁਤ ਵਾਰੀ ਦੁੱਖਾਂ ਦਾ ਕਾਰਨ ਇਹ ਬਣਦਾ ਹੈ ਕਿ ਆਪਾਂ ਕਿਸੇ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਮਨ ਦੀ ਗੱਲ, ਆਪਣੇ ਦਿਲ ਦੀ ਗੱਲ, ਆਪਣਾ ਭੇਦ ਉਹਨੂੰ ਦਿੰਦੇ ਹਾਂ ਅਤੇ ਉੱਥੋਂ ਗੱਲ ਅੱਗੇ ਨਿਕਲ ਜਾਂਦੀ ਹੈ। ਜਦੋਂ ਮੁੜ ਕੇ ਆਪਾਂ ਨੂੰ ਪਤਾ ਲੱਗਦੀ ਹੈ ਫਿਰ ਮਨ ਬਹੁਤ ਦੁਖੀ ਹੁੰਦਾ। ਕਿਸੇ ਦਾ ਪਰਦਾ ਰੱਖਣਾ, ਕਿਸੇ ਦਾ ਭੇਦ ਰੱਖਣਾ ਬਹੁਤ ਵੱਡੀ ਇਹ ਇੱਕ ਚੀਜ਼ ਹੈ, ਇੱਕ ਜ਼ਿੰਮੇਵਾਰੀ ਹੁੰਦੀ ਹੈ, पर इसनू अजकल दे समय दे विच बिल्कुल भी निभाया नहीं जाता। अगे भी एक बार दस्सिया सी, कहिंदे ने एक गुनाह मेरे मापे वेखण देवण देसन काला, सौ गुनाह मेरा मुरशद वेखे वह परदे रखण वाला। वह मुरशद ते वह मालिक एक अजिहा इस दुनिया के उपर एक अजिही रूह है, एक अजिहा एहसास है जिथे आपां दिल की गल करिए ते ओ उतों गाहां कदी किते भी नहीं जांदियां। जदों आपां किसे बंदे दे उपर जां किसे इंसान दे उपर विश्वास करदे हां, दिल दा भेद उत्थे दिंदे हां, ते उत्थे फिर अपनी गल अगे निकल जांदी है। दूसरे पासे जे आपां कहीए, कई वारी की हुंदा है कि आपां गल करदे हां अपने मन दी, अपने दिल दी, दिल दे भेद नूं, दिल दे राज नूं थां थां दसदे फिरदे हां। थां थां दसण दा मतलब की है कि जदों आपां मुसीबत विच फसे हुंदे हां फिर कोई रास्ता नहीं सुझदा, जिथे किसी ने कहा उत्थे जाके अपने घर का भेद दे देना, अपने दिल का भेद दे देना, तो उस दे बदले आपां नूं की मिलदा फिर निराशा। मालिक तो बिना, उस मालिक तो बिना, खुदाबंद करीम तो बिना जे आपां किसी होर दे अगे दिल का भेद खोलांगे तो परेशानी आवेगी। अज कल जो ज़्यादा लोग जिस काम के नाल घिरे ने, कोई कहता कि साढ़े उत्ते कोई आ चीज़ की है, कोई कहता कि साढ़े उत्ते कोई इलम चलिया है, कोई कहता साढ़े उत्ते आ चलिया है, चलो मान लें कि ये चीज़ा भी होनगियां, पर हर एक बंदा अपने अपने कर्म के हिसाब न कर्म करी जाता। उस खुदा की मर्जी है जिन्हों जिहड़े काम के विच लाया वो अपना काम करी जाता, अपने कर्मों नूं इकट्ठा करी जाता, कर्मा दे हिसाब दे नाल हर एक दा हिसाब हो जाएगा। तो आपां जे उस खुदावन करीम, उस मालिक ते, उस वाहिगुरु ते, उस रब ते यकीन रखांगे, विश्वास रखांगे, थोड़ा जिहा टच रहांगे बंदगी दे नाल, इबादत दे नाल, भजन दे नाल, ते फिर ये चीज़ां दा नुकसान घट होगा। हुंदा सब कुछ है ते पर आपां जो भी एक ये चीज़ा चल रही ने, बहुत सारे दोस्तों ने मैं कल भी एक राती गल हुई कि इस चीज़ तो परेशान हाँ, इस चीज़ तो परेशान हाँ। परेशानियों का हल उस खुदा के हाथ में है, किसी का काम सही है या गलत है, उन्होंने किदा गलत किया, किदा सही करना, वो मालिक वध जानता है, क्योंकि वह सब का खुदा है, वह सब का रब है, उसनों ज़्यादा पता है कि किनू की दुख देने हैं, किनू की किहड़ा समा बदल। देखो जे माड़ा समा आ गया किसी ते ते चंगा भी जरूर आएगा, ये नहीं है कि माड़ा सदा माड़ा ही रहेगा। उन्हां कारणां दा बंदा देखे कि मेरे किहड़े कारणां करके समा मेरे इदां दा आया। देखो एक फकीर दे नाल गल होई सी, वह कहिंदे कि जिहड़ा भी मनुख कोई परेशानी विच है, कोई तंगी विच है, कोई मुसीबत विच है, मैं यही सवाल किया कि सरकार जी भी कोई भी जो तंगी परेशानी किसी के उपर आती है वह कारण की होंदा। बहुत सारे लोग कहते हैं कि साडा जी गुआंढी ने खराब करता, साडा गुआंढी ने खराब करता, भी इदा किदा हो सकता। तो वो फकीर जी जो सके उन्होंने जवाब बहुत सोहने तरीके दिता, वो कहते किसी का कोई खराब नहीं कर सकता ना किसी से जुड़त आ, कहिंदे बस अपने कर्म हुंदे ने, ते शक ज़्यादा हुंदा है ते असल घट हुंदी है गल।
ਤੇ ਕਹਿੰਦੇ ਜਦੋਂ ਆਪਾਂ ਸ਼ੱਕ ਦੇ ਆਧਾਰ ਦੇ ਵਿੱਚ ਫਿਰਦੇ ਆ ਕਿ ਉਹ ਖਰਾਬ ਕਰਦਾ ਉਹ ਖਰਾਬ ਕਰਦਾ ਤੇ ਕਹਿੰਦੇ ਉਹ ਸ਼ੱਕ ਆਪਣੇ ਦਿਮਾਗ ਦੇ ਵਿੱਚ ਐਸਾ ਘਰ ਕਰਦੀ ਹੈ ਕਿ ਸਹੀ ਗੱਲ ਵੀ ਆਪਾਂ ਨੂੰ ਗਲਤ ਲੱਗਦੀ ਹੈ, ਕੰਮ ਸਹੀ ਵੀ ਆਪਾਂ ਨੂੰ ਗਲਤ ਲੱਗੇਗਾ। ਆਪਣਾ ਮਨ ਇੰਨਾ ਜ਼ਿਆਦਾ, ਜਿਹੜਾ ਆਪਣੇ ਮਨ ਦਾ ਔਰਾ ਹੈ ਉਹ ਇੰਨਾ ਜ਼ਿਆਦਾ ਕਮਜ਼ੋਰ ਹੋ ਜਾਂਦਾ, ਮਨ ਦੇ ਵਿੱਚ ਜਿਹੜੀ ਵਿਸ਼ਵਾਸ ਹੈ ਉਹ ਇੰਨਾ ਜ਼ਿਆਦਾ ਘੱਟ ਜਾਂਦਾ ਕਿ ਆਪਾਂ ਨੂੰ ਯਕੀਨ ਹੀ ਨਹੀਂ ਆਉਂਦਾ ਕਿ ਕੰਮ ਸਹੀ ਹੋਵੇਗਾ ਜਾਂ ਨਹੀਂ ਹੋਵੇਗਾ। ਸੋ ਕਹਿੰਦੇ ਇਸੇ ਚੱਕਰ ਦੇ ਵਿੱਚ ਆਪਾਂ ਦੁੱਖਾਂ ਤਕਲੀਫਾਂ ਦੇ ਵਿੱਚ ਘਿਰ ਜਾਂਦੇ ਹਾਂ। ਬਹੁਤ ਸਾਰੇ ਦੋਸਤਾਂ ਦੇ ਇਹ ਸਵਾਲ ਸੀ। ਅਤੇ ਅਗਰ ਉਸ ਮਾਲਕ 'ਤੇ ਯਕੀਨ ਰੱਖਿਆ ਜਾਵੇ ਫਿਰ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ। ਥੋੜ੍ਹਾ ਜਿਹਾ ਪੜ੍ਹਿਆ ਜਾਵੇ ਉਹਨਾਂ ਪੀਰਾਂ ਫਕੀਰਾਂ ਦੀ ਜੀਵਨੀ ਬਾਰੇ, ਥੋੜ੍ਹਾ ਜਿਹਾ ਸੁਣਿਆ ਜਾਵੇ ਉਹਨਾਂ ਪੀਰਾਂ ਫਕੀਰਾਂ ਵਲੀਆਂ ਦੀ ਜੀਵਨੀ ਬਾਰੇ, ਅਤੇ ਕੁਝ ਨਾ ਕੁਝ ਸਿੱਖਣ ਨੂੰ, ਕੁਝ ਨਾ ਕੁਝ ਸੁਣਨ ਨੂੰ ਜਦੋਂ ਮਿਲਦਾ ਹੈ ਤਾਂ ਫਿਰ ਮਨ ਨੂੰ ਸਕੂਨ ਆਉਂਦਾ ਹੈ, ਅਤੇ ਫਿਰ ਬੰਦਾ ਹੌਲੀ ਹੌਲੀ ਸਹਿਜੇ ਸਹਿਜੇ ਸਹੀ ਰਸਤੇ 'ਤੇ ਚੜ੍ਹਦਾ ਹੈ। ਜੋ ਸਹੀ ਰਸਤੇ 'ਤੇ ਜਾਂਦਾ ਹੈ, ਜਿਹੜੀ ਗੱਡੀ ਸਹੀ ਰਸਤੇ 'ਤੇ ਜਾਂਦੀ ਹੋਵੇ ਉਹ ਫਿਰ ਕਦੀ ਕਿਤੇ ਡਿੱਗਦੀ ਨਹੀਂ। ਜਿਹੜੀ ਸਹੀ ਦੇ ਉੱਤੇ ਹੋ ਕੇ ਵੀ ਤੇਜ਼ ਹੋਵੇ, ਆਪਣੇ ਆਪ ਤੋਂ ਬਾਹਰ ਹੋਵੇ, ਉਹ ਫਿਰ ਕਿਤੇ ਨਾ ਕਿਤੇ ਜ਼ਰੂਰ ਲੱਗਦੀ ਹੈ। ਸੋ ਇਹ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਣਾ ਹੁੰਦਾ ਹੈ। ਮਨ ਨੂੰ ਸ਼ਾਂਤ ਰੱਖਿਆ ਕਰੋ, ਮਾਲਕ ਦੇ ਅੱਗੇ ਦੁਆ ਬੇਨਤੀ ਅਰਦਾਸ ਦੋ ਵੇਲੇ ਕੀਤੀ ਜਾਵੇ, ਉਸ ਸਾਹਿਬ ਦੇ ਅੱਗੇ ਦੁਆ ਕੀਤੀ ਜਾਵੇ, ਦਿਲ ਦੀਆਂ ਗੱਲਾਂ ਉਸ ਮਾਲਕ ਦੇ ਨਾਲ ਕੀਤੀਆਂ ਜਾਣ, ਉਸ ਖੁਦਾਬੰਦ ਕਰੀਮ ਦੇ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਜਾਣ, ਅਤੇ ਉਹਨਾਂ ਗੱਲਾਂ ਦੇ ਵਿੱਚ ਰਸ ਪਵੇਗਾ, ਜਵਾਬ ਜ਼ਰੂਰ ਆਵੇਗਾ। ਜਦੋਂ ਆਪਾਂ ਪਾਠ ਕਰਦੇ ਹਾਂ, ਉਸ ਮਾਲਕ ਦੀ ਕੋਈ ਕਲਮਾ ਪੜ੍ਹਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਉਹ ਇੱਕ ਗੱਲ ਦਾ ਇੱਥੇ ਖਿਆਲ ਹੈ ਕਿ ਉਹ ਕਲਮਾ ਜਦੋਂ ਪੜ੍ਹਦੇ ਹਾਂ ਉਹ ਜ਼ਰੂਰੀ ਹੈ ਪੜ੍ਹ ਲਿਆ, ਪਰ ਉਹ ਇੱਕ ਕੀ ਹੋਇਆ, ਆਪਾਂ ਉਸ ਮਾਲਕ ਦਾ ਨੰਬਰ ਡਾਇਲ ਕਰ ਦਿੰਦੇ ਹਾਂ ਖੁਦਾ ਤੱਕ ਗੱਲ ਪਹੁੰਚਾਉਣ ਦੀ। ਜਦੋਂ ਨੰਬਰ ਲੱਗ ਜਾਂਦਾ ਹੈ, ਗੱਲ ਪਹੁੰਚਾਉਣ ਦੀ ਗੱਲ ਹੁੰਦੀ ਹੈ ਕਿ ਜਦੋਂ ਗੱਲ ਦੱਸਣੀ ਹੁੰਦੀ ਹੈ ਅਤੇ ਆਪਾਂ ਸਲਾਮ ਕਰਕੇ ਉੱਠ ਕੇ ਚਲੇ ਜਾਂਦੇ ਹਾਂ। ਕਰਨਾ ਕੀ ਹੁੰਦਾ ਕਿ ਜਦੋਂ ਉਹ ਨੰਬਰ ਡਾਇਲ ਕਰੀ ਗਿਆ, ਕਲਮਾ ਪੜ੍ਹੀ ਗਿਆ ਪੜ੍ਹੀ ਗਿਆ ਪੜ੍ਹੀ ਗਿਆ ਪੜ੍ਹੀ ਗਿਆ, ਜਦੋਂ ਉੱਥੇ ਤੱਕ ਗੱਲ ਗਈ ਅਤੇ ਉਸ ਵਕਤ ਫਿਰ ਆਪਾਂ ਸੁਣਨਾ ਹੁੰਦਾ ਹੈ ਉਸਦੇ ਜਵਾਬ ਨੂੰ, ਅਤੇ ਆਪਾਂ ਆਪਣੇ ਦਿਲ ਦੀ ਗੱਲ ਕਹਿਣੀ ਹੁੰਦੀ ਹੈ। ਅਤੇ ਜਦੋਂ ਉਹ ਵਕਤ ਆਉਂਦਾ ਆਪਾਂ ਉੱਠ ਕੇ ਪਰਾਂ ਹੋ ਜਾਂਦੇ ਹਾਂ। ਜਦੋਂ ਉੱਠ ਕੇ ਪਰਾਂ ਹੋ ਜਾਂਦੇ ਹਾਂ ਤਾਂ ਫਿਰ ਆਪਾਂ ਨੂੰ ਉਹ ਗੱਲ ਨਹੀਂ ਸੁਣਾਈ ਦਿੰਦੀ ਕਿ ਉੱਥੇ ਕੀ ਗੱਲ ਹੋਈ, ਮਾਲਕ ਦੇ ਅੱਗੇ ਆਪਾਂ ਕਿਹੜੀ ਅਰਦਾਸ ਕੀਤੀ ਹੈ। ਬਹੁਤ ਸਾਰੇ ਦੋਸਤ ਇੱਦਾਂ ਦੇ ਨੇ ਜਿਹੜੇ ਪਾਠ ਰੋਜ਼ ਕਰਦੇ ਨੇ, ਦੁਆ ਬੇਨਤੀ ਬੰਦਗੀ ਕਰਦੇ ਨੇ ਰੋਜ਼, ਪਰ ਉਹ ਆਪਣੇ ਦਿਲ ਦੀ ਗੱਲ ਨਹੀਂ ਕਰਦੇ। ਚਾਹੀਦਾ ਕੀ ਹੈ, ਇਹ ਨਹੀਂ ਕਰਦੇ, ਮਾੜਾ ਜਿਹਾ ਕਹਿੰਦੇ ਨੇ, ਹਟ ਜਾਂਦੇ ਨੇ। ਹਾਲਾਂਕਿ ਇਹ ਇੱਦਾਂ ਹੁੰਦਾ ਹੈ ਕਿ ਜਿੰਨਾ ਟਾਈਮ ਆਪਾਂ ਪਾਠ ਕੀਤਾ ਅਤੇ ਉਨਾ ਉਦੋਂ ਅੱਧਾ ਸਮਾਂ ਘੱਟ ਤੋਂ ਘੱਟ ਬੈਠ ਕੇ ਦਿਲ ਦੀ ਗੱਲ ਉਸ ਸਾਹਿਬ ਦੇ ਨਾਲ ਹੋਣੀ ਚਾਹੀਦੀ ਹੈ। ਸੋ ਆਸ ਕਰਾਂਗਾ ਕੁਝ ਨਾ ਕੁਝ ਪਤਾ ਲੱਗਾ ਹੋਵੇਗਾ ਇਸ ਅੱਜ ਦੀ ਵੀਡੀਓ ਦੇ ਵਿੱਚੋਂ। ਕਮੈਂਟ ਕਰਕੇ ਜ਼ਰੂਰ ਦੱਸਣਾ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਹੱਕ ਮੁਰਸ਼ਦ, ਸੱਚ ਮੁਰਸ਼ਦ।